ਜੰਡਿਆਲਾ ਗੁਰੂ ਦੇ ਇੱਕ ਇਲਾਕੇ ਵਿੱਚ ਦੁਖਦਾਈ ਘਟਨਾ ਵਾਪਰੀ ਜਦੋਂ ਇੱਕ ਪਰਿਵਾਰ ਦੇ 4-5 ਮੈਂਬਰਾਂ ਉੱਤੇ ਅਣਪਛਾਤੇ 10 ਤੋਂ 12 ਵਿਅਕਤੀਆਂ ਨੇ ਕੱਲ੍ਹ ਰਾਤ 1 ਤੋਂ 2 ਵਜੇ ਦੇ ਕਰੀਬ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ। ਘਰ ਦੇ ਮੈਂਬਰਾਂ ਕੋਲੋਂ ਤਕਰੀਬਨ 25 ਤੋਲੇ ਸੋਨਾ ਲੁੱਟ ਕੇ ਲੈ ਗਏ। ਘਰ ਦੇ 2 ਮੈਂਬਰ ਗੰਭੀਰ ਹਾਲਤ ਵਿੱਚ ਸ਼੍ਰੀ ਗੁਰੂ ਰਾਮਦਾਸ ਹਸਪਤਾਲ ਵਿੱਚ ਦਾਖਲ ਨੇ। ਸੂਤਰਾਂ ਮੁਤਾਬਕ ਪਤਾ ਲੱਗਾ ਕਿ ਵਾਰ ਵਾਰ ਉਹਨਾਂ ਦੇ ਫੋਨ ਕਰਨ 'ਤੇ ਪੁਲਿਸ ਨੇ ਫੋਨ ਚੁੱਕਣਾ ਵੀ ਠੀਕ ਨਹੀਂ ਸਮਝਿਆ। ਮੌਕੇ 'ਤੇ ਪਹੁੰਚੇ SHO ਦਾ ਕੀ ਬਿਆਨ ਹੈ, ਦੇਖੋ ਪੂਰੀ ਖਬਰ। ਜਾਣਕਾਰੀ ਦੇਣਾ ਜੀ, ਰਾਤੀ ਇੱਥੇ ਵਾਰਦਾਤ ਹੋਈ ਇੱਕ ਬਲਜੀਤ ਸਿੰਘ ਨੇ ਉਹਨਾਂ ਦੇ ਘਰ ਉੱਥੇ ਹੋਈ ਰਾਤੀ ਵਾਰਦਾਤ। ਰਾਜਵਿੰਦਰ ਸਿੰਘ ਹੁਣੀ ਇੱਥੇ ਸਪੋਰਟ ਆਏ ਨਾ, ਦੱਸਣ ਤੱਕ ਅੱਗੇ ਨਾ ਉਹਦਾ ਸੱਟਾਂ ਕਿੰਨੇ ਜਣੇ ਲੱਗੇ? ਸੱਟਾਂ 2 ਜਣੇ ਨੇ। ਕਿਹੜੇ ਹਸਪਤਾਲ ਦਾ ਕਰੇ? ਉਹ ਰਾਮਦਾਸ ਫਾਇਰਿੰਗ ਵੀ ਕੀਤੀ ਗਈ ਹੈ ਜੀ। ਚਲੋ ਉਹ ਇਹਨਾਂ ਨੇ ਆਪਣੇ ਬਚਾਅ ਦੇ ਵਿੱਚ ਜਿਹੜੇ ਨੇ ਉਹ ਤੇ ਹਵਾਈ ਪੈ ਸਮਾਨ ਕੀ ਲੱਗੇ ਜੀ? ਸਮਾਨ ਅਜੇ ਤਾਂ ਕਰ ਰਹੇ ਨੇ ਚੈੱਕ, ਗੋਲਡਿਆ 'ਤੇ ਇੱਕ ਗੰਨ ਲੈ ਕੇ ਗਏ ਸਰ। ਇੱਕ ਜਿਹੜਾ ਬੰਡਾਲੇ ਜਿਹੜਾ ਸੂਸਾਈਡ ਯਾਤਰਾ ਕੀਤਾ ਜੀ, ਉਹਦੇ ਬਾਰੇ ਦੱਸਣਾ ਜੀ ਕੀ ਉਹ ਸੀ? ਉਹ ਜਿਹੜੇ 243 ਨੰਬਰ FIR ਦੇ ਵਿੱਚ ਜਿਹੜੀ USTF ਦੇ ਜਵਾਨ ਦੀ ਸ਼ਹਾਦਤ ਹੋਈ ਸੀ, ਅੱਛਾ ਜੀ, ਉਹਦੇ ਸੰਬੰਧ ਦੇ ਵਿੱਚ ਜਿਹੜਾ ਮੋਟਰਸਾਈਕਲ ਦਾ ਓਨਰ ਸੀ, ਅੱਛਾ ਜੀ, ਉਹਨੇ ਸੂਸਾਈਡ ਕੀਤਾ। ਕੋਈ ਵੈਰੀਫਾਈ ਕਿਹੜਾ ਕੀਤਾ ਜਿਹਨੇ ਗੋਲੀ ਉਹਨੇ ਮਾਰੀ? ਵੈਰੀਫਾਈ ਉਹ ਇੱਥੇ ਇੱਕ ਮੁੰਡਾ ਵਰਿੰਦਰ ਸਿੰਘ ਫੋਰਨਰ ਕਰਕੇ ਆ, ਗੰਡਾਲੀ ਗੁਰੂ ਤੋਂ ਪ੍ਰੇਮੀ ਵਾਲੀ ਗਲੀ 'ਚ ਇਹਨਾਂ ਦਾ ਘਰ ਆ, ਤਰਤਾ ਰੋਡ 'ਤੇ। ਉਹ ਮੁੰਡਾ ਸਾਨੂੰ ਮੇਨ ਉਹਦੀ ਜ਼ਰੂਰਤ ਆ, ਅਤੇ ਉਹ ਵਰਿੰਦਰ ਐਮ ਏ ਕਰ। ਰਾਤੀ ਮਤਲਬ ਅਸੀਂ ਸੁੱਤੇ ਸੀ, 1 ਵਜੇ ਬਾਹਰੋਂ ਆਏ ਕਾਫੀ ਜਾਣੇ, 12-13 ਜਾਣੇ, ਤੇ ਮਤਲਬ ਉਹਨਾਂ ਨੇ ਬੂਹਾ ਖੁੱਲ੍ਹਾ ਆਇਆ ਸੀ ਮੰਮੀ ਨਾਲ ਦਾ, ਅਤੇ ਉਹਨਾਂ ਨੇ ਅਚਾਨਕ ਉਹਨਾਂ ਨੂੰ ਮਤਲਬ ਮਾਰ ਕੁੱਟ ਕੀਤੀ ਉਹਨਾਂ ਦੀ ਬੜੀ, ਅਤੇ ਗਹਿਣਾ ਲੈ ਗਏ ਸਾਰਾ ਉਹਨਾਂ ਦਾ ਕੱਢ ਗਏ। ਕਿੰਨੇ ਮੈਂਬਰ ਹੋ ਘਰ 'ਚ? 5 ਜਾਣੇ, ਛੋਟਾ ਬੱਚਾ ਅਤੇ 4 ਜਾਣੇ ਸੀ। ਕਿੱਧਰਲੀ ਸਾਈਡ ਦੀ ਆਏ ਹੋ ਜਦੋਂ ਅੰਦਰ ਵੜੇ ਆ? ਮੇਨ 2 ਥਾਣੇ। ਤੁਸੀਂ ਥਾਣੇ ਵੀ ਗਏ ਸੀ ਰਾਤੀ? ਹਾਂਜੀ, ਥਾਣੇ ਗਏ ਸੀ। ਥਾਣੇ ਭਾਜੀ ਨੇ ਮਤਲਬ ਕਾਲ ਕੀਤੀ ਸੀ ਅਤੇ ਉਦੋਂ ਆਏ ਸੀ ਸਾਰੇ। ਅਤੇ ਕਿਸ ਤਰ੍ਹਾਂ ਬਚਾਅ ਹੋਇਆ ਤੁਹਾਡਾ ਸਰ? ਫਿਰ ਜਦੋਂ ਭਾਜੀ ਨੂੰ ਕਾਲ ਕੀਤੀ ਅਤੇ ਉਹ ਫਾਇਰਿੰਗ ਕਰਦੇ ਆਏ ਬਾਹਰੋਂ ਜਦੋਂ, ਅਤੇ ਉਦੋਂ ਮਤਲਬ ਉਹਨਾਂ ਨੇ ਭੱਜੇ ਆ ਇੱਥੋਂ ਕੰਧ ਟੱਪ ਕੇ। ਜ਼ਖਮੀ ਕੋ ਨੁਕਸਾਨ ਹੋਇਆ ਤੁਹਾਡਾ? ਕਾਫੀ ਨੁਕਸਾਨ ਹੋਇਆ, ਪਾਪਾ ਦੇ ਕਾਫੀ ਸੱਟ ਲੱਗੀ ਆ, 3-4 ਜਗ੍ਹਾ ਸਿਰ ਫਾਟਾ, 32 ਤੇ। ਕਿੱਥੇ ਹੈਗੇ ਹੁਣ ਉਹ? ਉਹ ਐਮਰਜੈਂਸੀ ਨੇ ਗੁਰੂ ਨਾਨਕ ਗੁਰਾਮਦਾਸ ਹਸਪਤਾਲ। ਤੇ ਹੋਰ ਕਿਤੇ ਕਿਤੇ ਸੱਟਾਂ ਲੱਗੀਆਂ? ਔਰ ਮੰਮੀ ਦੇ ਮਤਲਬ ਬਾਹਾਂ ਦੇ ਕਾਫੀ ਉਹਨਾਂ ਨੇ ਗਡਾਸੀਆਂ ਵਗੈਰਾ ਮਾਰੀਆਂ, ਕੰਨ 'ਚੋਂ ਵਾਲੀਆਂ ਵਗੈਰਾ ਖਿੱਚੀਆਂ, ਕੰਨ ਫਟੇ ਪਏ ਉਹਨਾਂ ਦੇ ਸਾਰੇ। ਤੁਹਾਨੂੰ ਕਿਸੇ 'ਤੇ ਸ਼ੱਕ ਹੈਗਾ ਜੇ ਕਿਸ ਬਾਤ ਦਾ? ਫਿਲਹਾਲ ਨਹੀਂ, ਸਾਡੇ ਘਰ ਇੰਨਾ ਆਉਣਾ ਜਾਣਾ ਹੈ ਨਹੀਂ ਕਿਸੇ ਦੇ, ਬਾਕੀ ਅਸੀਂ ਮੈਂ ਅਤੇ ਪਾਪਾ ਡਿਊਟੀ ਚਲ ਜਾਂਦੇ ਹਾਂ, ਇੰਨਾ ਪਤਾ ਨਹੀਂ ਕੌਣ ਆਉਂਦਾ ਕੌਣ ਜਾਂਦਾ ਆ, ਨਹੀਂ ਕਦੀ ਇੰਨਾ ਧਿਆਨ ਦਿੱਤਾ। ਸ਼ਾਸਨ ਤੋਂ ਕੀ ਮੰਗ ਕਰਦੇ? ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਤੁਹਾਡੀ ਜਿਹੜੀ ਕੈਸ਼ ਗਿਆ ਵਾ ਅਤੇ ਕਿੰਨਾ ਕੁ ਸੋਨਾ? ਕੈਸ਼ ਤੇ ਡੈਡੀ ਇਹਨਾਂ ਨੂੰ ਪਤਾ ਕਿ ਕਿੰਨਾ ਕੁ, ਬਾਕੀ ਜਿਹੜਾ ਮੇਰੇ ਅਕੋਰਡਿੰਗ ਹੈ 24-25 ਤੋਲੇ ਗਹਿਣਾ ਸੀ ਸਾਡਾ, ਬਾਕੀ ਉਹਨਾਂ ਦਾ ਜਿਹੜਾ ਹੈਗਾ ਸੀ ਕੁਝ ਦੀਦੀ ਦਾ ਪਿਆ ਸੀ ਸਾਡੇ ਕੋਲ, ਤੇ ਉਹ ਵੀ ਉਹ ਲੈ ਗਏ ਆ ਸਾਰਾ। ਕੀ ਮੰਗ ਕਰਦੇ ਪ੍ਰਸ਼ਾਸਨ ਨੂੰ? ਸਾਨੂੰ ਇਨਸਾਫ ਦਵਾਇਆ ਜਾਵੇ। ਇਹ ਜੀ ਰਾਤ 10-11 ਜਣੇ ਇੱਥੇ ਆਉਣ ਪਏ ਜੀ ਘਰ, ਅਤੇ 1:30 ਦੇ ਲਗਭਗ ਟਾਈਮ ਸੀ, ਅਤੇ ਕੰਧ ਟੱਪ ਕੇ ਅੰਦਰ ਚੱਲ ਗਏ ਆ। ਇਹ ਦੋਵੇਂ ਬਜ਼ੁਰਗ ਸੀ, ਇੱਕ ਕਮਰੇ 'ਚ, ਦੂਸਰੇ ਕਮਰੇ 'ਚ ਇਹਨਾਂ ਦਾ ਬੇਟਾ ਅਤੇ ਇਹਨਾਂ ਦੀ ਨੂੰਹ ਸੀ। ਇਹਨਾਂ ਨੇ ਜਾ ਕੇ ਜੀ ਅੰਦਰ ਜਾ ਕੇ ਉਹਨਾਂ ਨੂੰ ਜਾਂਦੇ ਫੜ ਲਿਆ, ਬਸ ਜਾ ਕੇ ਤਾਂ ਮੁੜ ਕੇ ਇਹਨਾਂ ਨੇ ਕੁਛ ਨਹੀਂ, ਉਹਨਾਂ ਨੂੰ ਮਾਰ ਕੁੱਟ ਕਰਨੀ ਸ਼ੁਰੂ ਕਰਤੀ। ਇਹਨਾਂ ਨੇ ਸਮਾਨ ਵੀ ਸਾਰਾ ਦੇ ਦਿੱਤਾ ਉਹਨਾਂ ਨੂੰ, ਕੱਢ ਕੇ ਵੀ ਸਾਨੂੰ ਨਾ, ਉਹਨਾਂ ਕਿਹਾ ਵੀ ਨਹੀਂ, ਬਹੁਤ ਮਾਰਿਆ ਜੀ ਉਹਨਾਂ ਨੂੰ, ਸਾਰਾ ਸਿਰ ਉਹਨਾਂ ਦਾ ਇੰਜਰਡ ਕਰਤਾ ਦੋਵਾਂ ਜੀਆਂ ਦਾ ਜੀ।
ਬਚਾ ਮੈਂ ਜੀ ਇੱਥੋਂ ਮੁੜ ਕੇ ਇਹਨਾਂ ਨੇ ਮੈਨੂੰ ਜਿਹੜੀ ਨੌਂ ਸੀ ਉਹਨੇ ਅੰਦਰੋਂ ਫੋਨ ਕੀਤਾ ਉਹਨੇ ਮੈਂ ਫੋਨ ਕੀਤਾ ਫਿਰ ਮੈਂ ਤਾਂ ਘਰੋਂ ਆਇਆ ਜੀ ਫਿਰ ਆਣ ਕੇ ਇਹਨਾਂ ਨੂੰ ਮੈਂ ਬਾਅਦ ਵਿਚ ਅਸੀਂ ਗਏ ਤਾਂ ਗੇਟ ਇਹਨਾਂ ਦਾ ਬੰਦ ਸੀ ਅਸੀਂ ਗੇਟ ਕਾਫੀ ਟਾਈਮ ਇਹਨਾਂ ਦਾ ਮਤਲਬ ਸਾਰੇ ਬੰਦੇ ਮੇਰੇ ਨਾਲ ਸੀ ਬੰਦੇ ਵਾਲੇ ਇਹਨਾਂ ਨੇ ਨਹੀਂ ਖੋਲਿਆ ਫਿਰ ਅਸੀਂ ਵਾਪਸ ਆਣ ਕੇ ਫਿਰ ਅਸੀਂ ਇਹਨਾਂ ਨੂੰ ਹੋਸਪਿਟਲ ਲੈ ਗਏ ਤੇ ਮੁੜ ਕੇ ਇਹਨਾਂ ਨੇ ਕੁਛ ਨੀ ਮਤਲਬ ਹੁਣ ਆਏ ਆ ਸਵੇਰੇ ਰਾਤ ਪਈ ਨੀ ਮੁੜ ਕੇ ਇੱਕ ਚੌਂਕੀ ਇੰਚਾਰਜ ਆਇਆ ਰਾਤ ਉਹ 3 ਵਜੇ ਮੇਰਾ ਖੜਾਇਆ ਬਾਅਦ ਚ ਹੁਣ ਆਏ ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਦੀ ਰਿਪੋਰਟ ਨਗਾਰਾ ਟੀਵੀ ਕੈਨੇਡਾ।